ਵੈਲਕਮ ਜੀ ਪਿਆਰਿਓ, ਅੱਜ ਤਾਂ ਸਾਨੂੰ ਬਾਗ ਦੀ ਸੈਰ ਕਰਨ ਆ। ਅੰਗੂਰਾਂ ਦਾ ਬਾਗ ਹੈ ਅਤੇ ਮਾਸ਼ਾਅੱਲਾ ਤਕਰੀਬਨ 10 ਹਫ਼ਤਾ 10 ਦਿਨ ਆ ਜਾ ਸਨ ਇੱਥੇ, ਥੋੜ੍ਹਾ ਮਤਲਬ ਤਿਆਰ ਹੋ ਰਿਹਾ ਹੈ। ਸੋ ਸਾਡੇ ਸਾਹਮਣੇ ਤੁਸੀਂ ਵੇਖ ਰਹੇ ਹੋ ਅਤੇ ਅੱਲਾ ਪਾਕ ਖੈਰ ਕੀਤੀ ਤੀ। 10 ਦਿਨ ਇਨਸ਼ਾਅੱਲਾ ਲਏ ਹੋਏ ਸੀ, 10 ਦਿਨਾਂ ਦਾ ਬਾਅਦ ਤਿਆਰ ਹੈ। ਅੱਲਾ ਪਾਕ ਕੋਈ ਬਾਰਿਸ਼ ਦੇ ਦਿੱਤੀ ਤਾਂ ਹੋਰ ਮਜ਼ੀਦ ਮਸਲਨ ਜਲਦੀ ਤਿਆਰ ਹੋਵੇ ਸੀ। ਫਿਲਹਾਲ ਬਾਰਿਸ਼ ਨਾ ਹੋਣ ਦੀ ਵਜ੍ਹਾ ਤੋਂ ਥੋੜ੍ਹੀ ਪ੍ਰੋਬਲਮ ਆਈ ਖਾਲੀ, ਅਤੇ ਇਨਸ਼ਾਅੱਲਾ 10 ਦਿਨਾਂ ਵਿੱਚ ਮਾਲ ਤਿਆਰ ਹੈ। ਅਤੇ ਲੇਕਿਨ ਜਿਸ ਤਰ੍ਹਾਂ ਪਹਿਲੇ ਹੋਣਾ ਉਸ ਤਰ੍ਹਾਂ ਨਹੀਂ ਹੈ, ਇਸ ਵਫ਼ਾ ਬਹੁਤ ਕਮ ਆਏ, ਕਮ ਔਰ ਕਮਜ਼ੋਰ ਫਲ ਹੈ, ਬ ਕਾਫੀ ਕਮਜ਼ੋਰ ਹੈ, ਸਿਰਫ ਬਾਰਿਸ਼ ਨਾ ਹੋਣ ਦੀ ਵਜ੍ਹਾ ਤੋਂ ਨਾ ਜੀ, ਅਤੇ ਕਾਫੀ ਕਮਜ਼ੋਰ ਫਲ ਹੈ। ਪਹਿਲੇ ਬਾਰਿਸ਼ ਹੋਣੀ ਹੈ, ਸਪਰੇਆਂ ਸਪਰੇਆਂ ਹੋਣੀਆਂ ਤਾਂ ਕਾਫੀ ਅੱਛੇ ਮਤਲਬ ਫਲ ਦਿੱਤਾ। ਪਿਛਲੇ ਸਾਲ ਬੜਾ ਫਲ ਆਇਆ, ਇਸ ਦਫ਼ਾ ਬਹੁਤ ਕਮ ਫਲ ਆਇਆ। ਤੁਸੀਂ ਵੇਖ ਰਹੇ ਹੋ ਸੋ ਕਾਫੀ ਕੱਚਾ ਆਈ ਸੀ, ਤਕਰੀਬਨ 10 ਦਿਨ ਆ ਜਾ ਸਨ ਇਨਸ਼ਾਅੱਲਾ। ਅੱਲਾ ਪਾਕ ਖੈਰ ਕੀਤੀ, ਸਾਰਿਆਂ ਦੋਸਤਾਂ ਸੰਗੀਆਂ ਦਾਵਤ ਦੱਸਾਂ, ਅੰਗੂਰ ਸ਼ੰਗੂਰ ਖਸਾਂ, ਚਾਹ ਸ਼ਾਹ ਪਿਸਾਂ, ਗੱਪਾਂ ਸ਼ੱਪਾਂ ਹੋ ਸਨ ਇਨਸ਼ਾਅੱਲਾ। ਅੱਲਾ ਖੈਰ ਕੀਤੀ ਤਾਂ।